तो की हाल चाल ने दोस्तों ਇਹ ਨੋਟਿਸ ਇੱਕ ਜਾਰੀ ਹੋਇਆ ਵਾ ਤੇ ਨੋਟਿਸ ਕਿਹਨੇ ਜਾਰੀ ਕੀਤਾ ਵਾ HSA ਹੈਲਥ ਸਾਇੰਸ ਅਥਾਰਟੀ ਵੱਲੋਂ ਨੋਟਿਸ ਜਾਰੀ ਹੋਇਆ ਵਾ। ਨੋਟਿਸ ਕਦੋਂ ਜਾਰੀ ਹੋਇਆ ਵਾ 30 ਜੂਨ 2020 ਨੂੰ ਕਿ ਕੁਝ 25 ਕੁ ਦਿਨ ਬੈਕ। ਕੀ ਇਹ ਨੋਟਿਸ ਪ੍ਰੋਹਿਬਿਸ਼ਨਸ ਔਨ ਚੀਵਿੰਗ ਤੰਬਾਕੂ ਇਨ ਸਿੰਗਾਪੁਰ ਜਾਣੀ ਕਿ ਸਿੰਗਾਪੁਰ ਤੰਬਾਕੂ ਚੱਬਣ ਦੀ ਖਾਣ ਦੀ ਜਿਹੜੀ ਉਹ ਮਨਾਹੀ ਆ। ਠੀਕ ਹੈ, ਤੰਬਾਕੂ ਜਾਣੀ ਕਿ ਉਹਨਾਂ ਨੇ ਇਹਦੇ ਵਿੱਚ ਕਿਹਾ ਵਾ ਖੈਨੀ ਗੁਟਕਾ ਜਰਦਾ। ਠੀਕ ਹੈ, ਤੇ ਜ਼ਿਆਦਾਤਰ ਉਹਨਾਂ ਕਿਹਾ ਕੌਣ ਯੂਜ਼ਡ ਨੇ ਕਾਮਨਲੀ ਯੂਜ਼ਡ ਅਮੋਂਗ ਦਾ ਸਾਊਥ ਏਸ਼ੀਅਨ ਆਰਗੇਨਾਈਜੇਸ਼ਨ ਵਰਕਰ। ਠੀਕ ਹੈ, ਜੋ ਵੀ ਆ ਬੰਗਲਾ ਇੰਡੀਆ ਸਾਰਾ ਇਹ ਇੱਧਰ ਸਾਊਥ ਏਸ਼ੀਅਨ ਵਾਲੇ ਸਾਰੇ ਵਰਤਦੇ ਨੇ ਇਹਨਾਂ ਨੂੰ। ਤੇ ਉਹਦੇ ਵਿੱਚ ਉਹਨਾਂ ਨੇ ਕੀ ਕਿਹਾ ਹੋਇਆ ਵਾ ਵੀ ਅਗਰ ਜੇ ਕੋਈ ਇਹਨੂੰ ਵੇਚਦਾ ਫੜਿਆ ਜਾਵੇ, ਭਾਵੇਂ ਉਹ ਇੱਕ ਪੁੜੀ ਵੇਚਣ ਡਿਆ ਤੇ ਭਾਵੇਂ ਉਹ ਜਿੰਨੀਆਂ ਮਰਜ਼ੀ ਆ, $10,000 ਫਾਈਨ ਤੇ 6 ਮਹੀਨੇ ਜੇਲ੍ਹ ਤੇ ਜਾਂ ਬਹੁਤ। ਤੇ ਦੋਵੇਂ ਵੀ ਹੋ ਸਕਦੇ ਨੇ, ਜੇਲ੍ਹ ਵੀ ਹੋ ਸਕਦੀ, ਫਾਈਨ ਵੀ ਹੋ ਸਕਦਾ ਵਾ, ਇੱਕ ਵੀ ਹੋ ਸਕਦਾ ਵਾ। ਇੱਕ ਮਤਲਬ ਵੀ ਇਕੱਲੀ ਜੇਲ੍ਹ ਵੀ ਹੋ ਸਕਦੀ ਆ, ਫਾਈਨ ਵੀ ਹੋ ਸਕਦਾ ਇਕੱਲਾ। ਜੇ ਉਹੀ ਬੰਦਾ ਦੂਜੀ ਵਾਰ ਫੜਿਆ ਜਾਵੇ ਤਾਂ ਫਿਰ $20,000 ਫਾਈਨ ਤੇ 12 ਮਹੀਨੇ ਜੇਲ੍ਹ ਔਰ ਬਹੁਤ। ਫਿਰ ਆ ਦੋਵੇਂ ਹੀ ਹੋ ਸਕਦੇ ਜਾਂ ਇੱਕ ਵੀ ਹੋ ਸਕਦਾ, ਫਾਈਨ ਵੀ ਜਾਂ ਜੇਲ੍ਹ ਵੀ। ਠੀਕ ਆ, ਇਹ ਤਾਂ ਵੇਚਣ ਵਾਲਿਆਂ ਦੀ। ਖਾਣ ਵਾਲਿਆਂ ਦੀ, ਜਿਹੜਾ ਇਹਨੂੰ ਯੂਜ਼ ਕਰਦਾ ਵਾ, ਜਿਹੜਾ ਤੰਬਾਕੂ ਖਾਂਦਾ ਵਾ, ਖੈਨੀ ਖਾਂਦਾ ਵਾ, ਜਰਦਾ ਖਾਂਦਾ ਵਾ, ਜੇ ਉਹ ਖਾਂਦਾ ਫੜਿਆ ਜਾਵੇ, ਕੋਈ ਪੁੜੀ ਪਾੜੀ ਵਗੈਰਾ ਫੜਿਆ ਜਾਵੇ ਤੇ $2,000 ਫਾਈਨ ਉਹਨੂੰ। ਠੀਕ ਹੈ, ਤੇ ਪਤਾ ਹੀ ਆਪਾਂ ਨੂੰ ਕਿ ਚਲੋ ਪੰਜਾਬੀ ਤਾਂ ਨਹੀਂ ਇੰਨਾ ਖਾਂਦੇ ਖੁੰਦੇ ਇਹਨੂੰ, ਤੇ ਕੁਝ ਬਾਕੀ ਤਾਂ ਤਾਮਲ ਤੁਮਲ ਤਾਂ ਚਲੋ ਬਥੇਰਾ ਚੱਕਦੇ, ਹਰ ਕੋਈ ਤਾਮਲ ਹੀ ਖਾਂਦਾ ਜ਼ਿਆਦਾਤਰ। ਤੇ ਉਹਨਾਂ ਨੇ ਇਹ ਵੀ ਲਿਖਿਆ ਹੋਇਆ ਵੀ ਇੱਥੇ ਜਿਹੜੇ ਆਰਗੇਨਾਈਜੇਸ਼ਨ ਵਰਕਰ ਜੇ ਉਹ ਅਵੇਅਰ ਨਹੀਂ ਇਸ ਨੋਟਿਸ ਨਾਲ, ਤੇ ਉਹਨਾਂ ਦੱਸਿਆ ਆਪਣੇ ਕੰਪਨੀਆਂ ਨੂੰ ਵੀ ਆਪਣੇ EMPLOYER ਨਾਲ ਸ਼ੇਅਰ ਕਰੋ, EMPLOYER ਨਾਲ ਸ਼ੇਅਰ ਕਰੋ ਕਿ ਇਹ ਚੀਜ਼ਾਂ ਬੰਦ ਕਰ ਦੇਣ। ਠੀਕ ਹੈ, ਨਹੀਂ ਬੰਦ ਕਰਨਗੇ, ਜਿਹੜਾ ਫੜਿਆ ਜਾਊਗਾ ਫਾਈਨ ਤਾਂ ਫਿਰ ਹੈ ਹੀ ਹੈ। ਵੇਚਦਾ ਫੜਿਆ ਜਾਵੇ $10,000, ਦੂਜੀ ਵਾਰ $20,000, ਖਾਂਦਾ ਫੜਿਆ ਜਾਵੇ $2,000। ਤੇ ਜੇ ਫਿਰ ਵੀ ਨਹੀਂ ਹਟਦਾ ਤੇ ਉਹਨਾਂ ਕੋਲ ਤੀਜੀ ਵੀ ਹੈਗੀ ਆਪਸ਼ਨ। ਇੱਥੇ ਉਹਨਾਂ ਕਿਹਾ ਵੀ ਪਾਸ ਵੀ ਕੈਂਸਲ ਕਰ ਦੇਣਗੇ, ਸਿੰਗਾਪੁਰ ਤੋਂ ਬੈਨ ਵੀ ਕਰ ਦੇਣਗੇ। ਤੇ ਜੇ ਕੋਈ ਇਸ ਚੀਜ਼ ਨੂੰ ਜ਼ਿਆਦਾ ਲਾਰਜ ਤਰੀਕੇ ਨਾਲ ਵਰਤਦਾ ਵਾ ਜਾਂ ਨਹੀਂ ਮੰਨਦਾ, ਫਾਈਨ ਨਾ ਹੋਣ ਦੇ ਬਾਵਜੂਦ ਵੀ ਇੱਕ ਟਾਈਮ ਨਹੀਂ ਮੰਨਦਾ, ਤਾਂ ਫਿਰ ਉਹ ਕੈਂਸਲ ਵੀ ਕਰ ਦੇਣਗੇ। ਇਸ ਕਰਕੇ ਮੇਰੇ ਵੀਰੋ, ਆਪਣੀ ਜੇ ਕੋਈ ਲੈਂਦਾ ਮਾੜੀ ਮੋਟੀ ਇਸ ਚੀਜ਼ ਨੂੰ ਤੇ ਉਹਨੂੰ ਆਪਣੇ ਬੰਦ ਕਰ ਦਿਓ, ਜਾਂ ਫਿਰ ਆਪਣੇ ਕਿਸੇ ਤਰੀਕੇ ਨਾਲ ਲਾਓ ਤੇ ਆਪਣਾ ਬਚਾਅ ਰੱਖੋ। ਤੇ ਆਪਣੇ ਯਾਰਾਂ ਦੋਸਤਾਂ ਨਾਲ ਵੀ ਇਹ ਵੀਡੀਓ ਸ਼ੇਅਰ ਕਰ ਦਿਓ ਜਿਹੜੇ ਵੀ ਖਾਂਦੇ ਨੇ। ਤੇ ਮੇਰਾ ਵੀਰ ਧਿਆਨ ਨਾਲ, ਠੀਕ ਹੈ। ਸਿੰਗਾਪੁਰ ਤੁਹਾਨੂੰ ਪਤਾ ਹੀ ਹੈ, ਜਿਹੜਾ ਕਾਨੂੰਨ ਬਣ ਗਿਆ ਤੇ ਉਸ ਕਾਨੂੰਨ ਦੇ ਆਧਾਰ ਤੇ ਜਿਹਨੇ ਵੀ ਉਲੰਘਣਾ ਕੀਤੀ ਉਹਨੂੰ ਉਹ ਚੰਗੀ ਤਰ੍ਹਾਂ ਠੋਕਦੇ ਹੀ ਆ। ਜੋ ਵੀ ਕਾਨੂੰਨ ਦੇ ਵਿੱਚ ਉਹਨਾਂ ਨੇ ਸਜ਼ਾ ਲਿਖੀ ਆ, ਜੋ ਵੀ ਫਾਈਨ ਲਿਖਿਆ, ਉਹ ਫਾਈਨ ਪੈਣਾ ਹੀ ਪੈਣਾ। ਉਹਦੇ ਵਿੱਚ ਕੋਈ ਦੋ ਰਾਏ ਨਹੀਂ ਵੀ ਉਹ ਫਾਈਨ ਮਾਫ ਹੋ ਜੂ ਜਾਂ ਕਿੱਦਾਂ। ਠੀਕ ਹੈ ਨਾ, ਭਾਵੇਂ ਤੁਹਾਡੇ ਕੋਲ ਪੈਸਾ ਹੈਗਾ ਜਾਂ ਨਹੀਂ ਹੈਗਾ, ਉਹ ਉਹਨਾਂ ਨੇ ਪੂਰੀ ਕਰਨੀ ਆ। ਠੀਕ ਹੈ ਵੀਰ ਜੀ, ਓਕੇ। ਫਿਰ ਆਪਣੀ ਜਾਣਕਾਰੀ ਜਿਹੜੀ